हैलो एंड वेलकम टू रेस अकेडमी। सत श्रीकाल सारा नू। माय नेम इज फनकार एंड आई एम एस्पिरेंट ऑफ पीपीएससी यूपीएससी। आई एम वेरी फैट एजुकेटर ऑन अन अकेडमी। ते अन अकेडमी दी जिन्ना ने अज तक ऐप इंस्टॉल नहीं की थी, और लर्निंग ऐप प्ले स्टोर ते जाके तुसी इंस्टॉल कर सकते हो। उत्थे मेरे सारे लैक्चर तुसी फ्री ऑफ कॉस्ट देख सकते हो, जेडे के अवेलेबल ने जीएस दे कंप्यूटर इंग्लिश तो उत्थे सारे कोर्स चल रहे हैं। लगभग 400 के करीब तुहानू वीडियोज़ मिल जाएंगी। सो जिन्होंने अज तक अनअकैडमी ऐप इंस्टॉल नहीं की तो इस चैनल में सबसक्राइब नहीं किया, इस चैनल में सबसक्राइब कर दो ताकि तुहानू हर वीडियो की नोटिफिकेशन मिल सके। बाकी अनअकैडमी की प्रोफाइल पर जेकर तुसी जाना गा तो पहले तो इंस्टॉल कर लेनी है अनअकैडमी लर्निंग ऐप, तो उस तो बाद फिर डिस्क्रिप्शन जाना ताकि तुसी डिस्क्रिप्शन जाके मेरिया वीडियोज़ तक पहुँच सको। नहीं तुसी सीधा उत्थे सर्च मारना है फनकार PHANKAR, तो तुहानू उत्थे वीडियो सारिया मेरी अवेलेबल हो जाएंगी जदों तुसी अनअकैडमी ऐप इंस्टॉल कर ली PPSC कैटेगरी दे विच। ठीक है, सो जाके जेकर तुहानू वीडियोज़ का नहीं भी पता लग रहा कि किवें देखनी है, तुसी डिस्क्रिप्शन लिंक दे विच जाना है। इसे वीडियो दे उत्थे लिंक दिता होया कि हाउ टू वॉच माई वीडियोज़ ऑन अनअकैडमी, तो वह भी तुहानू नाल दी नाल मिल जूगा। सो बेसिकली हुण जिहड़ा मैं दसण जा रहा हाँ वह दसण जा रहा कि PSEB पंजाब स्कूल एजुकेशन बोर्ड क्लर्क का एग्जाम, तुहानू पता कि नोटिफिकेशन उहदी आ चुकी है, फॉर्म तुसी फिल कर रहे होंगे, तो 13 तो स्टार्ट होने से फॉर्म वो तो क्रैश कोर्स, कंप्लीट क्रैश कोर्स जिहड़ा कि तुहानू अनअकैडमी अवेलेबल करवाऊगी, जिहनू आपां प्लस कोर्स कह दिंदे आ, जाके उहनू पेड कोर्स कह दिंदे आ। हालांकि होर वीडियोज़ जिहड़ियां कि अलग अलग सबजैक्ट नाल रिलेटड, चाहे इंडियन पॉलिटी चाहे हिस्टरी है चाहे हिस्टरी ऑफ पंजाब है, वह तुहानू फ्री ऑफ कॉस्ट उत्थे अवेलेबल हो रही है। बट एक लाइव क्लास होंगी है, मतलब लाइव क्लास का मतलब तुम लाइव इंट्रैक्शन कर सकते हो। जेकर तुम घर बैठे हो किसी वे कोचिंग सेंटर से नहीं जा सकते, तो तुम अनअकैडमी प्रोवाइड करवाई है कि आप लाइव घर बैठे लाइव गल् करा, यानी कि लाइव वो तुम्हें पढ़ाया जाऊगा। स्पैशल क्लासा तुम जी मेरी 1 रुपये वाली होंगे, जस्ट 1 रुपये वाली तुम वह भी देख सकते हो। 1 रुपये की जी क्लास है वो कल नूं, हालांकि अलग वीडियो भी मैं पा दूंगा, सिख मिसल्स बारे पढ़ांगे वो पूरी डिटेल के, सिख मिसल्स यानी कि तुम कह सकते हो चाहे वो शुकर चक्या मिसल है, आलू वाली मिसल है, फैजलपुरी मिसल है, रामगढ़ी मिसल है, पंगी मिसल है, उन्होंने बारे पूरी डिटेल, यानी कि फाउंडर उन्हों का कौन है, जो उन्होंने किमें किमें क्वेश्चन पंजाब एग्जाम आ सकते, तो भी अवेलेबल होंगे। बाकी PDF अवेलेबल तो होंगी ही होंगी है, तो वो जस्ट 1 रुपए की क्लास है, वो एज ए तुसी डेमो ही कह सकते हो, क्योंकि जिहड़ी कंप्लीट क्रैश कोर्स है ये लगातार 2 महीने चलूगा। ठीक है, अल्टरनेट डेज़ तुहानू एक जिहड़ा कि प्रोसीजर तुसी कह सकते हो कि लाइव क्लास का सानू पता किवें लगे कि असल लाइव क्लास किवें होंदी है, तो तुहानू 1 रुपए की क्लास तो पता लग जू कि असल लाइव क्लास किवें होंदी है, तो उहदे विच किवें वधिया तो वधिया पढ़िया जा सकता है, फिर तुसी कंप्लीट क्रैश कोर्स है जिहड़ा लै सकते हो। तो हुण मैं कंप्लीट क्रैश कोर्स जिहड़ा कि PSEB का, यह मेरा दूसरा प्लस कोर्स है, इस तो पहला भी जिहड़ा प्लस कोर्स वह आ चुका, उहदे विच मैं पंजाब की पूरी जानकारी दूंगा थ्रू डिस्ट्रिक्ट, यानी कि कल्ले कल्ले डिस्ट्रिक्ट बारे, उहदी हिस्टोरिकल बैकग्राउंड, जियोग्राफिकल बैकग्राउंड, पोलीटिकल बैकग्राउंड, चाहे मैं मान लो एग्जाम्पल ले लें बरनाला डिस्ट्रिक्ट की, तो बरनाला डिस्ट्रिक्ट हिस्टरी उहदी की है, उहदी जियोग्राफिकल पार्ट उहदा की बनता गा, पोलीटिकल उहदी बैकग्राउंड की है, जां विद प्रेजेंट उहदे विच फेमस परसनैलिटीज़ कीहड़ियां सीगियां, तो उहनां बारे भरपूर जानकारी तुहानू मिलेगी। ਉਹ ਆਪਣਾ ਪਹਿਲਾ ਪਲੱਸ ਕੋਰਸ ਹੈ, ਦੋਨਾਂ ਦੇ ਮੈਂ ਪਲੱਸ ਕੋਰਸ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ, ਜਿਹੜਾ ਵੀ ਤੁਸੀਂ ਇਨਰੋਲ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਕਲਰਕ ਦਾ ਐਗਜ਼ਾਮ ਭਰਨਾ ਗਾ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਚਰਚਾ ਦੇ ਦੇਣਾ। ਕੰਪਲੀਟ ਕ੍ਰੈਸ਼ ਕੋਰਸ ਤੁਹਾਨੂੰ ਅਵੇਲੇਬਲ ਕਰਵਾਇਆ ਜਾ ਰਿਹਾ ਅਕੈਡਮੀ 'ਤੇ, ਪਲੱਸ ਕੋਰਸ ਇਹਦਾ ਵੀ ਜਿਹੜਾ ਡਿਸਕ੍ਰਿਪਸ਼ਨ ਲਿੰਕ ਮੈਂ ਦੇ ਦੂੰਗਾ, ਤੁਸੀਂ ਜਾ ਕੇ ਸਿੱਧਾ ਕਲਿੱਕ ਕਰ ਸਕਦੇ ਹੋ ਅਤੇ ਉੱਥੇ ਜਾ ਕੇ ਪਹੁੰਚ ਸਕਦੇ ਹੋ, ਅਤੇ ਬਾਕੀ ਪੇਮੈਂਟ ਜਿਹੜੀ ਆ ਉਹ ਕਾਰਡ ਤੋਂ ਤੁਸੀਂ ਕਰਨੀ ਹੈ। ਠੀਕ ਹੈ, ਤਾਂ ਜਿਹੜਾ ਕਿ ਇਹ ਕੰਪਲੀਟ ਕ੍ਰੈਸ਼ ਕੋਰਸ ਹੈ ਇਹ ਤੁਹਾਨੂੰ ਅਵੇਲੇਬਲ ਹੋਊਗਾ 3300 ਦੇ ਵਿੱਚ। ਠੀਕ ਹੈ, 3300 ਦੇ ਵਿੱਚ ਅਵੇਲੇਬਲ ਹੈ, ਜਿਹਦੇ ਵਿੱਚ ਆਪਾਂ ਕਰਨਾ ਕੀ ਹੈ, ਡੇਲੀ ਕਲਾਸਿਸ ਜਿਹੜੀਆਂ ਚੱਲਣੀਆਂ ਅਲਟਰਨੇਟ ਡੇਜ਼ ਦੇ ਨਾਲ, ਤਾਂ ਉਹ ਜਿਹੜਾ ਹੋਊਗਾ ਕਰੰਟ ਅਫੇਅਰਸ ਉਹਦੇ ਵਿੱਚ ਆਪਾਂ ਕਰਾਂਗੇ। ਠੀਕ ਹੈ, ਕਰੰਟ ਅਫੇਅਰਸ ਇਹਦੇ ਵਿੱਚ ਯਾਨੀ ਕਿ ਪਹਿਲਾ ਜਿਹੜਾ ਪਾਰਟ ਬਣਾਇਆ ਮੈਂ ਕਰੰਟ ਅਫੇਅਰ ਦਾ ਬਣਾਇਆ, ਯਾਨੀ ਕਿ ਪਹਿਲੇ ਦਿਨ ਕਰੰਟ ਅਫੇਅਰ ਹੋਊਗਾ, ਉਸ ਤੋਂ ਅਗਲੇ ਦਿਨ ਹੀ ਹੋਊਗਾ ਜਿਹੜਾ ਉਹ ਜਰਨਲ ਨੌਲੇਜ ਸਬਜੈਕਟ ਵਾਈਜ਼ ਅਲਟਰਨੇਟ ਡੇ ਦੇ ਨਾਲ ਹੋਊਗਾ। ਤੁਸੀਂ ਜਾ ਕੇ ਦੇਖ ਸਕਦੇ, ਸ਼ਡਿਊਲ ਤੁਹਾਨੂੰ ਸਾਰਾ ਮਿਲ ਜੂਗਾ ਜਿਹੜਾ ਮੈਂ ਲਿੰਕ ਦਊਂਗਾ ਡਿਸਕ੍ਰਿਪਸ਼ਨ ਦੇ ਵਿੱਚ। ਤਾਂ ਜਰਨਲ ਨੌਲੇਜ ਆਪਾਂ ਸਬਜੈਕਟ ਵਾਈਜ਼ ਸਟਾਰਟ ਕਰਾਂਗੇ, ਤਾਂ ਜਿਵੇਂ ਕਿ ਮੰਨ ਲਓ ਆਪਾਂ ਅੱਜ ਪੋਲੀਟੀ ਪੜ੍ਹ ਲਈ, ਅਗਲੇ ਹਫ਼ਤੇ ਜਿਹੜਾ ਵੀ ਦਿਨ ਆਊਗਾ ਉਹ ਦਿਨ ਆਪਾਂ ਹਿਸਟਰੀ ਪੜ੍ਹ ਲਈ, ਤਾਂ ਕੰਪਲੀਟ ਤੁਹਾਨੂੰ ਮਿਲੂਗੀ ਉਹਦੀ ਜਾਣਕਾਰੀ। 1.5 ਘੰਟੇ ਦੀ ਕਲਾਸ ਹੋਊਗੀ ਪੂਰੀ, 90 ਮਿੰਟ ਦੀ, ਇਸ ਤੋਂ ਜ਼ਿਆਦਾ ਵੀ ਹੋ ਸਕਦੀ, 2 ਘੰਟੇ ਤੱਕ ਜਾ ਸਕਦੀ ਕਲਾਸ, ਜੇਕਰ ਜਿਹੜਾ ਵੀ ਮੈਂ ਕੋਰਸ ਬਣਾਇਆ ਹੋਊਗਾ, ਜਿਹੜਾ ਵੀ ਮੈਂ ਤੁਹਾਨੂੰ ਪੜ੍ਹਾਉਣਾ ਹੋਊਗਾ, ਜੇਕਰ ਉਹ ਕੰਪਲੀਟ ਨਾ ਹੋਊਗਾ, ਯਾਨੀ ਕਿ ਉਹਨੂੰ ਕੰਪਲੀਟ ਕਰਵਾਇਆ ਜਾਊਗਾ 90 ਮਿੰਟ ਤੋਂ ਉੱਤੇ ਵੀ ਜਾ ਸਕਦੀ ਹੈ। ਹਾਲਾਂਕਿ 90 ਮਿੰਟ ਦੀ ਕਲਾਸ ਹੈ, ਬਟ ਉਸ ਤੋਂ ਅਸੀਂ ਅੱਧਾ ਘੰਟਾ ਬਾਅਦ ਕਰ ਸਕਦੇ ਹਾਂ। ਠੀਕ ਹੈ, ਤਾਂ ਜਰਨਲ ਨੌਲੇਜ ਸਬਜੈਕਟ ਵਾਈਜ਼ ਜਿਹੜਾ ਕਿ ਤੁਹਾਨੂੰ ਕਰਵਾਇਆ ਜਾਊਗਾ ਦੂਸਰੇ ਦਿਨ, ਤੀਸਰੇ ਦਿਨ ਫਿਰ ਆਪਾਂ ਇੰਗਲਿਸ਼ ਵੋਕੈਬ ਕਰਾਂਗੇ, ਜਿਹੜੀ ਤੁਹਾਨੂੰ ਬਹੁਤ ਤੰਗ ਕਰਦੀ ਆ, ਸਾਰੇ ਵਰਡ ਤੁਹਾਨੂੰ ਯਾਦ ਕਰਵਾਏ ਜਾਣਗੇ ਵਿਦ ਫਨੀ ਟ੍ਰਿਕਸ, ਯਾਨੀ ਕਿ ਟ੍ਰਿਕਸ ਦੇ ਨਾਲ ਯਾਦ ਕਰਵਾਏ ਜਾਣਗੇ ਤੁਹਾਡੇ ਨਾਲ, ਇੰਟਰੈਕਸ਼ਨ ਵਧੀਆ ਢੰਗ ਨਾਲ ਜੇਕਰ ਹੋਈ ਤਾਂ ਤੁਸੀਂ ਵੀ ਆਪਣੇ ਟ੍ਰਿਕ ਦੱਸ ਸਕਦੇ ਹੋ, ਤਾਂ ਮੇਰੇ ਹਿਸਾਬ ਨਾਲ ਬਹੁਤ ਵਧੀਆ ਕਲਾਸ ਰਹੂਗੀ ਇੰਗਲਿਸ਼ ਵੋਕੈਬ ਵਿਦ ਟ੍ਰਿਕਸ। ਠੀਕ ਹੈ,
ਕੰਪਿਊਟਰ ਹੈ ਜਿਹੜਾ ਉਹ ਕੰਪਿਊਟਰ ਫਰੋਮ ਬੇਸਿਕ ਲੈਵਲ, ਜਿਹੜੇ ਕਿ ਕੰਪਿਊਟਰ ਜਿਨ੍ਹਾਂ ਨੇ ਨਹੀਂ ਵੀ ਪੜ੍ਹਿਆ ਹੋਇਆ ਉਹਨਾਂ ਨੂੰ ਵੀ ਪੂਰੀ ਯਾਨੀ ਕਿ ਡਿਟੇਲ ਦੇ ਵਿੱਚ ਪੜ੍ਹਾਇਆ ਜਾਊਗਾ। ਫਰੋਮ ਬੇਸਿਕ ਲੈਵਲ ਟੂ ਹਾਈ ਲੈਵਲ ਤੱਕ ਆਪਾਂ ਜਾਵਾਂਗੇ, ਜਿਹੜੇ ਕਿ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਨੂੰ ਪਤਾ ਕਿ ਕੰਪਿਊਟਰ ਬੜਾ ਹੀ ਖਤਰਨਾਕ ਆ ਸਕਦਾ, ਤਾਂ ਉਸ ਲੈਵਲ ਦੇ ਵੀ ਆਪਾਂ ਕੁਸ਼ਚਨ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਪਿਊਟਰ ਜਿਹੜਾ ਪੂਰੇ ਬੇਸਿਕ ਤੋਂ ਸਟਾਰਟ ਕੀਤਾ ਜਾਊਗਾ, ਕਿਉਂਕਿ ਸਿੱਧਾ ਮੈਂ ਹਾਈ ਲੈਵਲ ਤਾਂ ਨਹੀਂ ਕਰਵਾ ਰਿਹਾ ਕਿਉਂਕਿ ਕਈਆਂ ਨੂੰ ਬੇਸਿਕ ਨੌਲੇਜ ਵੀ ਕੰਪਿਊਟਰ ਦੀ ਨਹੀਂ ਹੈਗੀ ਕਿਉਂਕਿ ਕੰਪਿਊਟਰ ਬੈਕਗ੍ਰਾਊਂਡ ਨਹੀਂ ਹੁੰਦਾ, ਠੀਕ ਹੈ। ਸੋ ਕੰਪਿਊਟਰ ਵੀ ਆਪਾਂ ਫਰੋਮ ਬੇਸਿਕ ਲੈਵਲ ਤੋਂ ਕਰਾਂਗੇ ਹਾਈ ਲੈਵਲ ਤੱਕ। ਇੰਗਲਿਸ਼ ਵੋਕੈਬ ਤੁਹਾਨੂੰ ਦੱਸ ਹੀ ਦਿੱਤਾ ਇਹ ਚਾਰ ਪਾਰਟ ਹੈ, ਜਿਵੇਂ ਕਿ ਮੰਨ ਲਓ ਪਹਿਲੇ ਚਾਰ ਦਿਨ ਇਹ ਚੱਲਿਆ, ਉਸ ਤੋਂ ਬਾਅਦ ਪੰਜਵੇਂ ਦਿਨ ਕੀ ਹੋਊਗਾ ਯਾਨੀ ਕਿ ਤੁਹਾਡਾ ਕੁਇਜ ਹੋਊਗਾ ਵੀਕਲੀ, ਜਿਹਨੂੰ ਕੁਇਜ ਕਹਿ ਦਿੰਦੇ ਆਪਾਂ ਯਾਨੀ ਕਿ ਟੈਸਟ ਇੱਕ ਤਰ੍ਹਾਂ ਨਾਲ ਕਹਿ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਫਿਰ ਇਵੇਂ ਚੱਲੂਗਾ, ਅਗਲੇ ਹਫ਼ਤੇ ਫਿਰ ਇੱਕ ਵੀਕਲੀ ਕੁਇਜ ਹੋ ਜਾ ਕਰਨਾ। ਬਹੁਤ ਹੀ ਵਧੀਆ ਕੋਰਸ ਇਹ ਚੱਲੂਗਾ। ਇਹਦੀ ਜਿਹੜੀ ਕਲਾਸਿਸ ਸਟਾਰਟ ਆ ਉਹ ਹੈਗੀ ਆ 13 ਦਸੰਬਰ ਤੋਂ, 13 ਜਾਂ 14 ਦਸੰਬਰ ਤੋਂ ਹੋਊਗਾ, ਕਿਉਂਕਿ 13 ਦਸੰਬਰ ਆ ਜਿਹੜੀ ਉਹ ਲਾਸਟ ਡੇਟ ਆ ਰਜਿਸਟ੍ਰੇਸ਼ਨ ਦੀ। ਬਟ 17 ਨਵੰਬਰ ਤੋਂ ਬਾਅਦ ਇਹਦੀ ਜਿਹੜੀ ਆ ਉਹ ਪ੍ਰਾਈਸ ਆ ਉਹ ਇਨਕਰੀਜ਼ ਹੋ ਜਾਣੀ, ਕਿਉਂਕਿ ਬੜੀਆਂ ਲਿਮਿਟਡ ਸੀਟਸ ਆ, ਠੀਕ ਹੈ। ਮੇਰੇ ਹਿਸਾਬ ਨਾਲ ਲਿਮਿਟਡ ਸੀਟਸ ਜਿਹਦੀਆਂ 50 ਕੀ ਹੋ ਸਕਦੀਆਂ ਮੇਰੇ ਹਿਸਾਬ ਨਾਲ, ਉਹ ਮੈਨੂੰ ਨੰਬਰ ਆਫ ਸੀਟਸ ਨਹੀਂ ਪਤਾ, ਠੀਕ ਹੈ। ਹੋ ਸਕਦਾ ਜੇਕਰ ਡਿਮਾਂਡ ਦੀ ਜ਼ਿਆਦਾ ਹੋਈ ਤਾਂ ਜ਼ਿਆਦਾ ਵੀ ਹੋ ਸਕਦੀ ਹੈ, ਬਟ ਜਿੰਨਾ ਇਨਰੋਲ ਛੇਤੀ ਕਰਨਗੇ ਤੁਸੀਂ, ਕਿਉਂਕਿ 3300 ਦੇ ਵਿੱਚ ਆ ਫਿਲਹਾਲ 17 ਨਵੰਬਰ ਤੱਕ, ਉਸ ਤੋਂ ਬਾਅਦ ਫਿਰ ਇਹ ਇਨਕਰੀਜ਼ ਹੋ ਜਾਣਾ, ਠੀਕ ਹੈ। ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਇਆ ਜਾਊਗਾ। ਤੁਸੀਂ ਜੇਕਰ ਮੇਰੀ ਡੈਮੋ ਵੀ ਲੈਣਾ ਚਾਹੁੰਦੇ, ਜੇਕਰ ਨਵੇਂ ਸਟੂਡੈਂਟ ਹੋ ਤੁਸੀਂ ਨਹੀਂ ਪਤਾ ਤੁਹਾਨੂੰ ਮੈਂ ਕਿਵੇਂ ਪੜ੍ਹਾਉਣਾ, ਤਾਂ ਕੱਲ੍ਹ ਨੂੰ ਕਲਾਸ ਆ ਜਿਹੜੀ ਉਹ 1 ਰੁਪਏ ਵਾਲੀ ਇਨਰੋਲ ਕਰ ਲੈਣਾ। ਕੱਲ੍ਹ ਨੂੰ ਮੈਂ ਸਿੱਖ ਮਿਸਲਜ਼ ਬਾਰੇ ਪੜ੍ਹਾਊਂਗਾ ਪੂਰੀ ਡਿਟੇਲ ਦੇ ਵਿੱਚ, ਠੀਕ ਹੈ। ਕੱਲ੍ਹ ਨੂੰ 1 ਰੁਪਏ ਦੀ ਕਲਾਸ ਆ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ 1 ਰੁਪਏ ਦੀਆਂ ਕਲਾਸਾਂ ਕਾਫੀ ਕਰ ਚੁੱਕਿਆ, ਜਿਨ੍ਹਾਂ ਨੇ ਤਾਂ ਦੇਖ ਲਈਆਂ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਕਿ ਕਿਵੇਂ ਪੜ੍ਹਾ ਰਿਹਾ। ਨਹੀਂ ਤੁਸੀਂ ਮੇਰੀਆਂ ਆਫਲਾਈਨ ਕਲਾਸਾਂ ਦੇਖ ਸਕਦੇ ਹੋ, ਆਫਲਾਈਨ ਕਲਾਸਿਸ। ਅੱਛਾ, ਇੱਕ ਤੁਹਾਨੂੰ ਮੈਂ ਦੱਸ ਦੇਣਾ, ਆਫਲਾਈਨ ਕਲਾਸਿਸ ਦਾ ਲਿੰਕ ਤਾਂ ਤੁਹਾਨੂੰ ਪਤਾ ਹੀ ਅਨਅਕੈਡਮੀ ਦੇ ਮਿਲ ਹੀ ਜਾਊਗਾ ਸਾਰਾ ਕੁਛ, ਠੀਕ ਹੈ। ਤੁਸੀਂ ਜਿੰਨੇ ਮੇਰੇ ਕੋਰਸ ਆ ਚੁੱਕਿਆ ਤੁਸੀਂ ਦੇਖ ਲਓ। ਬਾਕੀ ਜੇਕਰ ਤੁਸੀਂ 3300 ਦੇ ਵਿੱਚੋਂ ਕੁਛ ਨਾ ਕੁਛ ਡਿਸਕਾਊਂਟ ਚਾਹੁੰਦੇ ਹੋ ਯਾਨੀ ਕਿ 10% ਅਪ ਟੂ 10% ਤੱਕ ਤੁਹਾਨੂੰ ਡਿਸਕਾਊਂਟ ਮਿਲ ਸਕਦਾ, ਤਾਂ ਜਿਹੜੇ ਫ੍ਰੀ ਲੈਕਚਰ ਆ ਮੇਰੇ ਅਵੇਲੇਬਲ ਆ ਉਹ ਤੁਸੀਂ ਜੇਕਰ ਦੇਖੋਗੇ, ਠੀਕ ਹੈ, ਤਾਂ ਉੱਥੇ ਤੁਹਾਨੂੰ ਕ੍ਰੈਡਿਟ ਮਿਲਦੇ ਆ, ਉਹ ਕ੍ਰੈਡਿਟ ਤੁਸੀਂ ਯੂਜ਼ ਕਰ ਸਕਦੇ ਹੋ 10% ਡਿਸਕਾਊਂਟ ਦੇ ਨਾਲ, ਠੀਕ ਹੈ। ਤਾਂ 10% ਹੋ ਸਕਦਾ ਤੁਹਾਨੂੰ ਜ਼ਿਆਦਾ ਡਿਸਕਾਊਂਟ ਵੀ ਮਿਲ ਜਾਵੇ ਜੇਕਰ ਤੁਸੀਂ ਮੇਰੀਆਂ ਜ਼ਿਆਦਾ ਪ੍ਰੀਵਿਊ ਵੀਡੀਓਜ਼ ਦੇਖੀਆਂ ਹੋਣਗੀਆਂ। ਤਾਂ 17 ਨਵੰਬਰ ਆ ਜਿਹੜੀ ਕਿ ਤੁਸੀਂ ਇਸ ਤੋਂ ਪਹਿਲਾਂ ਇਹਨੂੰ ਇਨਰੋਲ ਕਰ ਲੈਣਾ, ਰਜਿਸਟਰ ਕਰ ਲੈਣਾ 3300 ਦੇ ਵਿੱਚ। ਬਹੁਤ ਹੀ ਵਧੀਆ ਕੋਰਸ ਆ ਇਹ, ਮੇਰਾ ਯਕੀਨ ਮੰਨੋ ਕਿ ਮੈਂ ਹੀ ਕਰਾਉਣਾ, ਕਿਉਂਕਿ ਆਫਲਾਈਨ ਕਲਾਸਾਂ ਦੇ ਵਿੱਚ ਵੀ ਮੈਂ ਬਹੁਤ ਵਧੀਆ ਢੰਗ ਨਾਲ ਡਾਟਾ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਕਰਵਾਉਣਾ ਹੁੰਦਾ, ਤਾਂ ਜਦੋਂ ਲਾਈਵ ਇੰਟਰੈਕਸ਼ਨ ਹੋਊਗੀ ਤਾਂ ਉਦੋਂ ਤਾਂ ਡਾਟਾ ਤੁਹਾਨੂੰ ਬਹੁਤ ਵਧੀਆ ਮਿਲੂਗਾ, ਠੀਕ ਹੈ। ਜਿਹੜਾ ਪਹਿਲਾ ਕੋਰਸ ਆ ਜਿਹਦੇ ਵਿੱਚ ਪੰਜਾਬ ਥਰੂ ਡਿਸਟ੍ਰਿਕਟਸ ਬਾਰੇ ਮੈਂ ਪੜ੍ਹਾਇਆ ਪੂਰੀ ਡਿਟੇਲ ਦੇ ਵਿੱਚ ਪੜ੍ਹਾਊਂਗਾ, ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਕਿ 8ਵੀਂ 9ਵੀਂ 10ਵੀਂ +1 +2 ਇਹਨਾਂ ਕਿਤਾਬਾਂ ਤੋਂ ਮੈਂ ਬੜਾ ਵਧੀਆ ਡਾਟਾ ਚੱਕਿਆ ਹੋਇਆ, ਠੀਕ ਹੈ। ਬਹੁਤ ਹੀ ਵਧੀਆ, ਤੁਸੀਂ ਇਹਨਾਂ ਨੂੰ ਕੰਸਰਨ ਕਰਕੇ ਬਹੁਤ ਹੀ ਵਧੀਆ ਤੁਸੀਂ ਕਹਿ ਸਕਦੇ ਹੋ ਕਿ ਇੱਕ ਪ੍ਰੋਪਰ ਨੋਟਸ ਬਣਾਏ ਹੋਏ, ਐਂਡ ਇੰਟਰਨੈਟ ਦੀ ਅਵੇਲੇਬਲ ਨਾਲ ਵੀ ਤੁਹਾਨੂੰ ਬਹੁਤ ਵਧੀਆ ਡਾਟਾ ਮਿਲੂਗਾ, ਠੀਕ ਹੈ, ਜਿਹਦੇ ਵਿੱਚ ਤੁਸੀਂ ਪੂਰੇ ਪੰਜਾਬ ਬਾਰੇ ਉਹਦੀ ਹਿਸਟਰੀ, ਉਹਦੀ ਯਾਨੀ ਕਿ ਤੁਸੀਂ ਕਹਿ ਸਕਦੇ ਹੋ ਕਿ ਇਕੱਲੇ ਇਕੱਲੇ ਡਿਸਟ੍ਰਿਕਟ ਬਾਰੇ ਪੋਲੀਟੀਕਲ ਬੈਕਗ੍ਰਾਊਂਡ ਬਣਦੀ ਹੈ, ਉਹਦੀ ਜਿੰਨੀ ਵੀ ਫੇਮਸ ਪਰਸਨੈਲਿਟੀਜ਼, ਫੇਮਸ ਗੁਰਦੁਆਰਾ, ਟੈਂਪਲ, ਜਿੰਨੇ ਵੀ ਇੰਪੋਰਟੈਂਟ ਕੁਸ਼ਚਨ ਬਣਦੇ ਉਹ ਸਾਰੇ ਤੁਹਾਨੂੰ ਕਰਵਾਏ ਜਾਣਗੇ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਦੋਨਾਂ ਕੋਰਸਾਂ ਬਾਰੇ ਪਤਾ ਲੱਗ ਗਿਆ ਹੋਊਗਾ। ਬਾਕੀ ਮੈਂ ਇਕੱਲੇ ਇਕੱਲੇ ਸਬਜੈਕਟ ਦੀ PSEB ਦੇ ਵਿੱਚ ਕਿਵੇਂ ਤਿਆਰੀ ਤੁਸੀਂ ਕਰ ਸਕਦੇ ਹੋ, ਉਹ ਵੀ ਵੀਡੀਓਜ਼ ਪਾਈਆਂ ਹੋਈ, ਤੁਸੀਂ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ। ਬਾਕੀ ਮੈਕਸੀਮਮ ਤੋਂ ਮੈਕਸੀਮਮ ਵੀਡੀਓ ਸ਼ੇਅਰ ਕਰੋ ਤਾਂ ਕਿ ਹੋਰ ਜਵਾਕ ਆ ਜਿਹੜੇ ਬੈਨੀਫਿਟ ਇਹ ਲੈ ਸਕਣ। ਤਾਂ ਜਿਹੜੇ ਵੀ ਪਲੱਸ ਕੋਰਸ ਆ ਤੁਸੀਂ ਜਾ ਕੇ ਮੇਰੀ ਪ੍ਰੋਫਾਈਲ ਵੀ ਚੈੱਕ ਕਰ ਸਕਦੇ ਹੋ, ਉੱਥੇ ਤੁਹਾਨੂੰ ਦੱਸ ਜੂਗਾ। ਬਟ ਸਾਰਿਆਂ ਨਾਲੋਂ ਪਹਿਲਾਂ ਅਨਅਕੈਡਮੀ ਲਰਨਿੰਗ ਐਪ ਤੁਸੀਂ ਇੰਸਟਾਲ ਕਰਨੀ ਹੈ, ਅਤੇ ਜਾ ਕੇ ਮੈਨੂੰ PPSC ਦੇ ਵਿੱਚ ਜਾ ਕੇ ਫਨਕਾਰ ਨਾਮ ਸਰਚ ਕਰਨਾ, ਉੱਥੋਂ ਬਾਅਦ ਤੁਸੀਂ ਮੈਨੂੰ ਫੋਲੋ ਕਰ ਲੈਣਾ, ਠੀਕ ਆ, ਤਾਂ ਕਿ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸੋ ਥੈਂਕ ਯੂ, ਬਾਕੀ ਲਾਈਕ ਕਰੋ ਜੀ, ਕਮੈਂਟ ਕਰੋ, ਸ਼ੇਅਰ ਕਰੋ। ਅੱਛਾ, ਮੈਥ ਰੀਜ਼ਨਿੰਗ ਦੀ ਮੈਂ ਗੱਲ ਕਰ ਰਿਹਾ ਸੀ, ਮੈਥ ਰੀਜ਼ਨਿੰਗ ਤੁਹਾਨੂੰ ਇੱਥੇ ਪਰਸੋਂ ਤੋਂ ਸਟਾਰਟ ਹੋਊਗਾ, ਮੈਥ ਐਂਡ ਰੀਜ਼ਨਿੰਗ ਦੀ ਕਲਾਸਿਸ। ਇਹ ਵੀ ਅਲਟਰਨੇਟ ਡੇ 'ਤੇ ਚੱਲਣਗੇ, ਇੱਕ ਦਿਨ ਮੈਥ ਚੱਲੂਗੀ, ਇੱਕ ਦਿਨ ਯਾਨੀ ਕਿ ਜਿਹੜਾ ਰੀਜ਼ਨਿੰਗ ਚੱਲੂਗੀ। ਤਾਂ ਇਹ ਪਰਸੋਂ ਤੋਂ ਸਟਾਰਟ ਹੋ ਰਿਹਾ ਡੈਫੀਨੇਟਲੀ 100%, ਕਿਉਂਕਿ ਕੱਲ੍ਹ ਮੇਰੀ ਲਾਈਵ ਕਲਾਸ ਆ, ਉਹਦੇ ਰਿਗਾਰਡਿੰਗ ਥੋੜ੍ਹਾ ਜਿਹਾ ਬਿਜ਼ੀ ਹਾਂ ਮੈਂ। ਉਸ ਤੋਂ ਬਾਅਦ ਫਿਰ ਇਹ 100% ਲਾਈਵ ਚੱਲੂਗਾ ਇਸ ਚੈਨਲ 'ਤੇ, ਮੈਥ ਰੀਜ਼ਨਿੰਗ, ਠੀਕ ਹੈ। ਬਾਕੀ ਡੇਲੀ ਕੁਇਜ ਹੁੰਦੇ ਟੈਲੀਗ੍ਰਾਮ 'ਤੇ, ਟੈਲੀਗ੍ਰਾਮ ਤੁਸੀਂ ਇੰਸਟਾਲ ਕਰ ਲੈਣਾ। 10 ਵਜੇ ਡੇਲੀ ਕੁਇਜ ਹੁੰਦੇ ਹੈਗੇ, ਜਿਹੜੇ ਕਿ ਕਰੰਟ ਅਫੇਅਰਸ ਤੁਸੀਂ ਕਹਿ ਸਕਦੇ, ਚਾਹੇ ਉਹਦੇ ਵਿੱਚ ਜਰਨਲ ਅਵੇਅਰਨੈਸ ਆ ਜਾਂਦੀ, ਉਹਦੇ ਵਿੱਚ ਕੰਪਿਊਟਰ ਵੀ ਆ ਜਾਂਦਾ, ਉਹਦੇ ਵਿੱਚ ਇੰਗਲਿਸ਼ ਵੀ ਆ ਜਾਂਦੀ ਹੈ। ਡੇਲੀ ਟੈਲੀਗ੍ਰਾਮ ਡਿਸਕਸ਼ਨ ਗਰੁੱਪ ਦੇ ਵਿੱਚ ਮੈਂ ਕੁਝ ਕਰਵਾਉਣਾ ਹੁੰਦਾ, ਉਹਦੇ ਵਿੱਚ ਐਕਸਾਈਟਿੰਗ ਤੁਹਾਨੂੰ ਪ੍ਰਾਈਜ਼ ਵੀ ਮਿਲਣਗੇ, ਮੇਰੇ ਵੱਲੋਂ ਰੇਸ ਅਕੈਡਮੀ ਵੱਲੋਂ ਤੁਹਾਨੂੰ ਪ੍ਰਾਈਜ਼ ਦਿੱਤੇ ਜਾਣਗੇ, ਉਹ ਵੀ ਤੁਸੀਂ ਵੱਧ ਤੋਂ ਵੱਧ ਜਾ ਕੇ ਉੱਥੇ ਸ਼ੇਅਰ ਕਰ ਸਕਦੇ ਹੋ, ਦੇਖ ਸਕਦੇ ਹੋ। ਟੈਲੀਗ੍ਰਾਮ ਗਰੁੱਪ ਜਦੋਂ ਇੰਸਟਾਲ ਕਰ ਲਿਆ ਤੁਸੀਂ ਉੱਥੇ ਜਾ ਕੇ ਕੁਇਜ ਖੇਡ ਸਕਦੇ ਹੋ, ਫਿਰ ਤੁਸੀਂ ਵਧੀਆ ਤੋਂ ਵਧੀਆ ਪ੍ਰਾਈਜ਼ ਵੀ ਜਿੱਤ ਸਕਦੇ ਹੋ, ਠੀਕ ਹੈ। ਉਹ ਕਾਫੀ ਵਧੀਆ ਚੱਲਦਾ ਹੁੰਦਾ, 10 ਤੋਂ ਲੈ ਕੇ 10:30 ਤੱਕ ਹੀ ਹੁੰਦਾ, ਅੱਧੇ ਘੰਟੇ ਦਾ ਹੁੰਦਾ ਗਾ। ਤੁਸੀਂ ਆਨਸਰ ਉਹਦੇ ਵਿੱਚ ਮੈਕਸੀਮਮ
ਸੋ ਥੈਂਕ ਯੂ। ਬਾਕੀ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰਦਿਆ ਕਰੋ ਚੈਨਲ ਨੂੰ, ਤਾਂ ਕਿ ਤੁਹਾਨੂੰ ਹਰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਫੋਲੋ ਕਰ ਲਓ ਮੈਨੂੰ ਅਨਅਕੈਡਮੀ 'ਤੇ ਜਾ ਕੇ, ਐਂਡ ਮੇਰੀ ਪ੍ਰੋਫਾਈਲ 'ਤੇ ਜਾ ਕੇ ਤੁਸੀਂ ਪਲੱਸ ਕੋਰਸ ਸਾਰੇ ਦੇਖ ਲਓ ਅਤੇ ਇਨਰੋਲ ਕਰ ਲਓ ਮੈਕਸੀਮਮ ਤੋਂ ਮੈਕਸੀਮਮ, ਤਾਂ ਕਿ ਆਪਾਂ ਮੈਕਸੀਮਮ ਤੋਂ ਮੈਕਸੀਮਮ ਨੌਲੇਜ ਇਕੱਠ ਕਰ ਸਕੀਏ ਅਤੇ ਬਾਕੀ ਇੰਟਰਸਟਿੰਗ ਵੇ ਨਾਲ ਪੜ੍ਹਾਇਆ ਜਾਊਗਾ ਫਿਰ, ਠੀਕ ਹੈ। ਸੋ ਥੈਂਕ ਯੂ, ਆਪਾਂ ਹੋਰ ਨਵੀਂ ਨਵੀਂ ਵੀਡੀਓ ਨਾਲ ਮਿਲਦੇ ਰਹਾਂਗੇ ਜੀ। ਧੰਨਵਾਦ।